अस्सलाम वालेकुम जी एन प्यार भरी सत श्री अकाल आदाब। मैं हाँ थोड़ा अपना होस्ट शाहिद शबीर बाबा जी और तुसी देख रहे हो रेडियो साडे वाला एन शाहिद शबीर ऑफिशियल खालसा राज फुटस्टेप्स इन पाकिस्तान। आज मैं बहुत ही एक पवित्र स्थान देते पहुँचा वहाँ कि मैं कहूँगा कि मैं वैसे तक 10-11 साल पहले इस जगह दे इस स्थान दे तुहानू दर्शन कराए सी वाया पिक्चर्स, बट कह लो कि हुण जिहड़ा है वह मैं बकायदा रूबरू पहुँच गया हाँ जी इस जगह दे उत्ते। ये वो चरण छून धरती है जिथे बाबा गुरु नानक साहिब आए, उन्हां दे पावन पवित्र जिहड़े है चरण इस धरती नूं आके छूए और इस जगह दे उत्ते संगतां ने एक 10x10 दा गुरु घर, 10x10 दी आउटर है, ठीक है जी। अंदर जिहड़ी जगह है वह 8x8 है बैठन दी। बाबा गुरु नानक साहिब भाई मरदाना जी ने इस जगह के उत्ते आके बैठे से। इतों थोड़े जे फासले के उत्ते ही ईस्ट पंजाब का बॉर्डर है, यानी कि अगे इंडियन टैरेटरी शुरू हो जाती है। असी बिल्कुल जीरो बाउंड्री के नाल खलोते हुए, पिंड का नाम है जी घविंडी, घविंडी लिखा जाता है। उंज घविंड और घविंडी दो पिंड ने, ये छोटा पिंड है इस लिहाजा घविंडी कहा जाता है, व्डे पिंड घविंड कहा जाता है। ज़िला का लाहौर है जी, लाहौर तो असी ईस्ट वाले पासे हाँ चढ़ते पंजाब वाले पासे। और अज मैं कहांगा कि एक बहुत मन में बड़ी खुशी हो रही है, जिमें जिमें नेड़े नेड़े बाबा गुरु नानक साहब का जन्म पुरब भी आ रहा जी, गुरपुरब आ रहा उन्हों का। सबना संगतान पहले तो एडवांस के बाबा गुरु नानक साहब की जन्म पुरब दियाँ वधाइया वधाइया वधाइया। तो उस तो बाद थले जी तू डॉन थोड़ी जी जगह नज़र आ रही है, ये है जी सरोवर साहब है, ठीक है जी। इतने की मानता है तुम कपड़े टंगे हुए ने, जिहड़े लोग विसाख के महीने विसाखी जो लगती है इत्थे आके नहा के जाते हैं तो अपने कपड़े इत्थे ही छड्ड जाते हैं। मेरा कहने का मकसद है कि जिथे लोग विसाखी नहाते हैं उन्होंने चाहिए कि जो विसाखी तुम नहाते हो तो कम अज़ कम इस पवित्र स्थान वाल भी थोड़ा जिहा ध्यान कर लिया करो, इन्हू भी देख लिया करो। एक बहुत ही दर्दनाक मंजर ने इस गुरु घर के। पहले तो उन्होंने लोगों जोड़े लोग मैं झूठा कहते कि तुम झूठ बोलते हो कि गुरु घर इन्ने छोटे किमें हो सकते हैं। नहीं वीर जी, जो संगत बहुत थोड़िया होंगे सन उस वे छोटे ही गुरु घर रिक्वायर होंगे सन, संगत थोड़िया होंगे सन, अस्थान भी छोटे होंगे सन। सो ये महाराजा रणजीत सिंह के दौर के गुरुद्वारे ने। अगर तुम इकबाल कैसर साहब की दी सिख होली श्राइन्स इन पाकिस्तान पढ़ो तो वो गुरद्वारा लहूड़ा साहब का जिक्र है। तो गुरद्वारा लहूड़ा साहब इसलिए कहा गया कि इतने बाबा गुरु नानक साहब ने एक बूटा जिहड़ा कि अपने हत्थी प्लांट किया, जिन्होंने कि लहूड़ा कहा जाता है, सुनिया है कि वो जिहड़े साज वाले जिन्हें भी इंस्ट्रूमेंट ने या कह लो तुसी रुबाब जिहड़ा है वजाउण वाला वह बहुत ही वधिया बनता है। सो बाबा गुरु नानक साहब ने एक बूटा खुशाब दे एरिए चो लिया के कलर कहार दी हिल विचों लिया के इस जगह दे उत्ते प्लांट कीता सी और इस जगह दे उत्ते आके घविंडी पिंड दे बाहर आके बैठे सन। तो सो इस जगह नूं उसी मुनासबत दे नाल उस बूटे दे मुनासबत दे नाल इन्हां नूं लहूड़ा कहा जाता। हालांकि इत्थे मैनूं लहूड़े का बूटा हुण तक दिस नहीं रहा, मेरे आल दुआले अगर तुसी देखो तो इधर देखो जरा उत्ते तो इधर तुहानूं नज़र आणगे किक्कर, ठीक है जी, किक्कर नज़र आ रहे वो पिछे अगर तुसी देखो तो बहुत ही पुरानियां निम्मां लगियां होईयां ने। आओ जी यह तुसी उत्ते भी देखो तो अगर तुसी देखोगे तुहानूं इत्थे वड्डियां वड्डियां निम्मां दिस रहीआं ने, यानी कि चारों पासे घट्टो घट कोई 7-8 बूटे जड़े ने वह ने कहते वह ने निम दे, बट सानू कोई भी पौधा जड़ा या तो पिलछी दे दरखत मिलते हैं या सानू एक वण वण दा दरखत मिलता है, बट सानू इत्थे जड़ा लहूड़ा है जिन्हों के तकरीबन आज तो 4 to 5 साल पहले इकबाल कैसर साहब जिहड़े कि सिख होली श्राइन्स के पाइनियर कह लो तुसी के टैक्सट लिखण विच पाकिस्तान दे विच उन्हां दा नाम आउंदा है, जिन्हां दियां लिखियां होईयां तहरीरां जिहड़ियां ने उन्हों ही असी पढ़ के असी अगे चलने हाँ। आओ तो तुहानूं दिखाउने अगे जी मजीद। ये जी मैं तुम्हें विसाखी की गल कर रहा वहाँ क्या देखो लोगों के जाब जा कपड़े जड़े ने टंगे हुए ने, ये विसाखी नहा के ते फिर उस तो बाद वो कपड़े अपने इत्थे ही छड्ड दिंदे ने, ठीक है जी। ये जी मैं गल की है ना कि सरोवर साहब के नाल नाल अगर तुसी देखो ये कच्ची सर का सरोवर है, ये नाल दी नाल किन्नी जी है
ਨਿੰਮਾਂ ਲੱਗੀਆਂ ਹੋਈਆਂ ਨੇ, ਬਹੁਤ ਉੱਚੀ ਨਿੰਮ ਹੈ, ਇਹ ਵੀ ਨਿੰਮ ਹੈ, ਉਹ ਪਰੇ ਵੀ ਨਿੰਮ ਹੈ, ਯਾਨੀ ਕਿ 8 to 10 ਬੂਟੇ ਜਿਹੜੇ ਨੇ ਤੁਹਾਨੂੰ ਨਿੰਮਾਂ ਦੇ ਮਿਲਦੇ ਨੇ, ਔਰ ਬਾਕੀ ਸਾਰੇ ਜਿਹੜੇ ਨੇ ਉਹ ਕਿੱਕਰ ਹੀ ਕਿੱਕਰ ਹਰ ਪਾਸੇ ਦਿਸਦਾ ਤੁਹਾਨੂੰ। ਇੱਥੇ ਹੁਣ ਕਹਿ ਲਓ ਤੁਸੀਂ ਕਿ ਧਬੂੜੀਆਂ ਦਾ ਰਾਜ ਹੈ, ਇੰਨੀਆਂ ਕੁ ਧਬੂੜੀਆਂ ਨੇ, ਡੀਮੂ ਇੰਨੇ ਕੁ ਜ਼ਿਆਦਾ ਨੇ ਕਿ ਬੰਦਾ ਦੇਖ ਕੇ ਪਰੇਸ਼ਾਨ ਹੋ ਜਾਂਦਾ ਕਿ ਇਸ ਅਸਥਾਨ ਦੇ ਉੱਤੇ ਬੰਦਾ ਕਿਸ ਤਰੀਕੇ ਨਾਲ ਆਵੇ। ਦੇਖੋ ਜੀ, ਕਰੋ ਦਰਸ਼ਨ ਜੀ। ਹਾਂਜੀ ਜੀ, ਆਪਾਂ ਗੱਲ ਕਰ ਰਹੇ ਸੀ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਲਹੂੜਾ ਸਾਹਿਬ। ਔਰ ਉਹ ਦੋਸਤ ਜਿਹੜੇ ਕਿ ਕਹਿੰਦੇ ਨੇ ਕਿ ਗੁਰਦੁਆਰਾ ਇੰਨਾ ਛੋਟਾ ਨਹੀਂ ਹੋ ਸਕਦਾ, ਉਹ ਆਪਣੀਆਂ ਅੱਖਾਂ ਨਾਲ ਦਰਸ਼ਨ ਕਰ ਲੈਣ। ਮੈਂ ਤਾਂ ਵੈਸੇ ਵੀ ਦੱਸ ਚੁੱਕਿਆ ਵਾਂ 27 to 28 ਡਿਫਰੈਂਟ ਸਟਾਈਲਸ ਨੇ ਗੁਰਦੁਆਰਾ ਸਾਹਿਬ ਦੇ ਪਾਕਿਸਤਾਨ ਦੇ ਵਿੱਚ। ਖਾਲਸਾ ਰਾਜ ਦੀ ਨਿਸ਼ਾਨੀ ਨਾਨਕ ਸ਼ਾਹੀ ਇੱਟ, ਨਾਨਕ ਸ਼ਾਹੀ ਚੌਕਾ, ਠੀਕ ਹੈ ਜੀ, ਇਹ ਲੱਗਾ ਹੋਇਆ ਸਾਰਾ ਨਾਨਕ ਸ਼ਾਹੀ। ਲੇਕਿਨ ਇਟਸ ਵੈਰੀ ਸਟਰੇਂਜ ਕਿ ਇਹਦੇ ਵਿੱਚ ਕੱਚ ਚੂਨਾ ਗੇਰੀ ਨਹੀਂ ਲੱਗੀ ਹੋਈ, ਸਾਰੀ ਮਿੱਟੀ ਦੀ ਚਿਣਾਈ ਹੈ, ਠੀਕ ਹੈ ਜੀ, ਸਾਰੀ ਮਿੱਟੀ ਦੀ ਚਿਣਾਈ ਹੈ। ਔਰ ਹੈਰਾਨ ਹੋ ਜਾਓਗੇ ਤੁਸੀਂ, ਇਹ ਦੇਖੋ ਉਹ ਮਿੱਟੀ ਵਿੱਚ ਵਿੱਚ ਚੂਨਾ ਵੀ ਹੈ, ਬਟ ਮਿੱਟੀ ਦਾ ਯੂਜ਼ ਜਿਹੜਾ ਉਹ ਜ਼ਿਆਦਾ। ਪੈਟਰਨ ਸਕੁਏਅਰ ਪੈਟਰਨ ਦੇ ਵਿੱਚ ਹੈ, ਜਿਓਮੈਟ੍ਰੀਕਲ ਡਿਜ਼ਾਈਨ 'ਚ ਦੇਖ ਸਕਦੇ ਹੋ ਤੁਸੀਂ। ਕੰਕਰ ਲਾਈਨ ਜਿਹੜੀ ਹੈ ਉਹ ਬਾਸ ਜਗ੍ਹਾ ਦੇ ਉੱਤੇ ਹੈਗੀ ਹੈ, ਬਟ ਜ਼ਿਆਦਾਤਰ ਜਿਹੜੀ ਹੈ ਉਹ ਮਿੱਟੀ ਦੀ ਚਿਣਾਈ ਹੈ। ਆਰਕ ਨਹੀਂ ਬਣੀ ਹੋਈ ਜੀ, ਉੱਤੇ ਥੋੜ੍ਹਾ ਜਿੰਨਾ ਫਰੈਸਕੋ ਵਰਕ ਨਜ਼ਰ ਆਉਂਦਾ, ਠੀਕ ਹੈ ਜੀ, ਕਿਸੇ ਦੌਰ ਦੇ ਵਿੱਚ ਥੋੜ੍ਹੀ ਬਹੁਤ ਸੀਮਿੰਟ ਨਾਲ ਸੇਵਾ ਕੀਤੀ ਨਜ਼ਰ ਆ ਰਹੀ ਹੈ ਕਿ ਕਿਸੇ ਨੇ ਟਰਾਈ ਕੀਤੀ ਸੀ। ਆਓ ਜੀ, ਇਸ ਪਾਸੋਂ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ। ਜਿੱਥੋਂ ਕਿ ਗੁਰੂ ਘਰ ਦੇ ਨਾਲ ਨਾਲ ਹੈ, ਦੇਖੋ ਤੁਸੀਂ ਉਹ ਬਾਰਡਰ ਲਾਈਨ ਨਜ਼ਰ ਆ ਰਹੀ ਹੈ, ਇਹ ਦੇਖੋ ਜੀ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਲਹੂੜਾ ਸਾਹਿਬ, ਠੀਕ ਹੈ ਜੀ। ਸੋ ਉਹ ਲੋਕ ਜਿਨ੍ਹਾਂ ਨੂੰ ਪਾਕਿਸਤਾਨ ਦੇ ਵਿੱਚ ਸਿੱਖ ਆਰਕੀਟੈਕਚਰ ਦੇ ਮੁਤਲਕ ਪਤਾ ਨਹੀਂ ਹੈ, ਸਾਡੀ ਵੀਡੀਓਜ਼ ਨੂੰ ਦੇਖ ਕੇ ਆਉਂਦੇ ਨੇ, ਜਾਂ ਪੰਜਾਬੀ ਲਹਿਰ ਨੂੰ ਦੇਖ ਕੇ ਆਉਂਦੇ ਨੇ, ਜਾਂ ਇਕਬਾਲ ਕੈਸਰ ਸਾਹਿਬ ਦੀਆਂ ਲਿਖਤਾਂ ਨੂੰ ਦੇਖ ਕੇ ਉੱਥੇ ਆਉਂਦੇ ਨੇ, ਔਰ ਉਹ ਬਾਅਦ 'ਚ ਆਪਣੇ ਆਪ ਨੂੰ ਬਹੁਤ ਵਿਦਵਾਨ ਗਿਣਦੇ ਨੇ ਕਿ ਜੀ ਸਾਨੂੰ ਬਹੁਤ ਜ਼ਿਆਦਾ ਨੌਲੇਜ ਹੈ, ਬਹੁਤ ਜ਼ਿਆਦਾ ਪਤਾ ਹੈ। ਅਤੇ ਇਹ ਦੇਖੋ, ਮੈਂ ਇੱਥੇ ਹੀ ਲਾਗੇ ਇੱਕ ਪਿੰਡ ਹੈ ਮਨਿਆਲੇ ਦੇ, ਇੱਕ ਹੋਰ ਵੀ ਛੋਟਾ ਗੁਰਦੁਆਰਾ ਦਿਖਾਇਆ ਸੀ ਅਤੇ ਉਹਦੇ 'ਤੇ ਵੀ ਸੰਗਤਾਂ ਨੇ ਇਤਰਾਜ਼ ਕੀਤਾ ਸੀ ਕਿ ਬਾਬਾ ਜੀ ਮੜੀਆਂ ਨੂੰ ਚੁੱਕ ਕੇ ਗੁਰਦੁਆਰੇ ਨਾਲ ਦੱਸਿਆ ਕਰੋ। ਦੇਖੋ, ਮੈਂ ਇੱਕ ਰਿਸਰਚਰ ਹਾਂ, ਆਈ ਨੋ ਵੈਰੀ ਵੈਲ ਕਿ ਟੋਮ ਕਿਹੜਾ ਹੈ, ਮੈਜ਼ੋਲਿਜ਼ਮ ਕਿਹੜਾ, ਸਮਾਧ ਕਿਹੜੀ ਹੈ, ਮੰਦਰ ਕਿਹੜਾ ਅਤੇ ਗੁਰੂ ਘਰ ਕਿਹੜਾ, ਠੀਕ ਹੈ ਜੀ। 11 ਸਾਲ ਹੋ ਗਏ ਨੇ ਮੈਨੂੰ ਸਿਰਫ ਇਹੀ ਚੀਜ਼ਾਂ ਖੋਜ ਕਰਦੇ ਹੋਏ, ਗੋ ਕਿ ਅੱਜ ਮੈਂ ਲਾਈਵ ਨਹੀਂ ਕਰਦਾ, ਲਾਈਵ ਤੁਹਾਡੇ ਸਾਹਮਣੇ ਨਹੀਂ ਲੈ ਕੇ ਆਉਂਦਾ, ਬਟ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਆਲਰੇਡੀ ਅਸੀਂ ਗਰੁੱਪਸ ਦੇ ਵਿੱਚ ਡਿਸਕਸ ਵੀ ਕਰ ਚੁੱਕੇ ਹਾਂ ਕਿ ਵੀ ਇਹਨਾਂ ਦੀ ਆਈਡੈਂਟੀਫਿਕੇਸ਼ਨ ਕਿਸ ਤਰੀਕੇ ਨਾਲ ਕਰਨੀ ਹੈ। ਉਤਲਾ ਗੁੰਬਦ ਤੁਸੀਂ ਦੇਖੋ, ਪਿਓਰਲੀ ਸਿੱਖ ਆਰਕੀਟੈਕਚਰ। ਉਸ ਤੋਂ ਬਾਅਦ ਜਿਹੜੀ ਹੈ ਚਾਰ ਸ਼ਫੇਰੇ ਦੇ ਜਿਹੜੇ ਪੈਟਰਨ ਨੇ, ਉਸ ਤੋਂ ਬਾਅਦ ਹੋਰ ਬਾਕੀ ਦੀਆਂ ਚੀਜ਼ਾਂ ਅਗਰ ਤੁਸੀਂ ਦੇਖੋ ਤਾਂ ਉਹ ਸਾਰੀਆਂ ਦੀਆਂ ਸਾਰੀਆਂ ਖਾਲਸਾ ਰਾਜ ਦੇ ਨਾਲ ਤਾਲਮੇਲ ਖਾਂਦੀਆਂ ਨੇ। ਅਤੇ ਸੋ ਅੱਜ ਦੀ ਇਹ ਜਿਹੜੀ ਵੀਡੀਓ ਸੀ ਉਹਨਾਂ ਗੁਰੂ ਪਿਆਰਿਆਂ ਵਾਸਤੇ ਜਿਹੜੇ ਸੁਬਹਾ ਸ਼ਾਮ ਅਰਦਾਸਾਂ ਕਰਦੇ ਹਨ ਕਿ ਸੰਗਤਾਂ ਦੇ ਨਾਲ ਸੰਗਤਾਂ ਨੂੰ ਉਹਨਾਂ ਗੁਰੂ ਘਰਾਂ ਦੀ ਸੇਵਾ ਸੰਭਾਲ ਬਖਸ਼ੀ ਜਾਏ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ। ਅਤੇ 47 ਦੇ ਵਿੱਚ ਜਿਹੜੇ ਗੁਰੂ ਘਰ ਸੰਗਤਾਂ ਕੋਲੋਂ ਵਿਛੜੇ ਨੇ, ਅਤੇ ਅਸੀਂ ਦੁਆ ਕਰਦੇ ਹਾਂ ਕਿ ਉਹ ਗੁਰੂ ਘਰ ਇਹਨਾਂ ਨੂੰ ਸੰਗਤਾਂ ਨੂੰ ਦੁਬਾਰਾ ਸੇਵਾ ਸੰਭਾਲ ਮਿਲੇ। ਅਤੇ ਰਣਜੀਤ ਨਿਗਾਰਾ, ਇੱਕ ਨੋਨ ਪ੍ਰੋਫਿਟ ਔਰਗਨਾਈਜੇਸ਼ਨ USA ਤੋਂ ਸੀ, ਮੈਂ ਉਹਨਾਂ ਦੇ ਹੈੱਡ ਨੂੰ ਜਿਨ੍ਹਾਂ ਦਾ ਮੈਂ ਮੀਡੀਆ ਐਡਵਾਈਜ਼ਰ ਵੀ ਹਾਂ, ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਸਤਪ੍ਰੀਤ ਜੀ, ਬਹੁਤ ਹੀ ਪਵਿੱਤਰ ਪਾਵਨ ਸਥਾਨ ਹੈ, ਬਹੁਤ ਵੱਡਾ ਸਥਾਨ ਨਹੀਂ ਹੈ, ਸੋ ਇਸ ਗੁਰੂ ਘਰ ਨੂੰ ਅਰਜੈਂਟਲੀ ਸੇਵਾ ਸੰਭਾਲ ਦੀ ਲੋੜ ਹੈ। ਮੇਰੀ ਪਰਸਨਲ ਤੁਹਾਨੂੰ ਰਿਕੁਐਸਟ ਹੈ ਕਿ ਲਾਹੌਰ ਦੇ ਈਸਟ ਵਾਲੇ ਪਾਸੇ ਬਾਰਡਰ ਲਾਈਨ ਦੇ ਬਿਲਕੁਲ ਕੋਲ ਜਿਹੜਾ ਇਹ ਗੁਰੂ ਘਰ ਦੀ ਸੇਵਾ ਸੰਭਾਲ ਹੋਣੀ ਚਾਹੀਦੀ ਹੈ।
ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਅਸੀਂ ਮੂੰਹ ਦਿਖਾ ਸਕੀਏ ਕਿ ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਕਿਸ ਤਰੀਕੇ ਨਾਲ ਸਾਂਭਦੇ ਹਾਂ। ਹੋਪ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ ਔਰ ਜ਼ਰੂਰ ਤੁਸੀਂ ਬੈਕਅਪ ਦਿਓ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਇੱਦਾਂ ਦੀ ਵੀਡੀਓ ਜਿਹੜੀਆਂ ਹੁੰਦੀਆਂ ਨੇ ਰੋਕਣ ਵਾਲੀਆਂ ਨਹੀਂ ਹੁੰਦੀਆਂ, ਸੋ ਪਲੀਜ਼ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਜ਼ਿਆਦਾ ਸ਼ੇਅਰ ਕਰਿਆ ਕਰੋ ਔਰ ਖਾਸ ਕਰਕੇ ਰੇਡੀਓ ਸਾਡੇ ਵਾਲਾ ਔਰ ਵੈਬ ਟੀ ਵੀ ਸਾਡੇ ਵਾਲਾ ਜਿਹੜਾ ਉਹਨਾਂ ਨੂੰ ਤੁਸੀਂ ਜਿਹੜਾ ਨਾ ਉਹ ਐਪਰੀਸ਼ੀਏਟ ਕਰਿਆ ਕਰੋ, ਕਿਉਂਕਿ ਅਗਰ ਉਹ ਸਾਨੂੰ ਸਪੋਰਟ ਨਾ ਕਰਨ ਤਾਂ ਅਸੀਂ ਇੰਨੀ ਦੂਰ 8-8 ਘੰਟੇ 7-7 ਘੰਟੇ ਦੀ ਡਰਾਈਵ ਕਰਕੇ ਇੰਨੀ ਦੂਰ ਪਹੁੰਚ ਨਾ ਸਕੀਏ। ਠੀਕ ਹੈ ਜੀ, ਰੱਬ ਰਾਖਾ। ਔਰ ਫਿਰ ਇੱਕ ਵਾਰੀ ਤੁਹਾਨੂੰ ਨਜ਼ਾਰੇ ਕਰਵਾਉਂਦੇ ਹਾਂ ਜੀ, ਅਸੀਂ ਮੈਂ ਨਿਕਲਦਾ ਵਿੱਚੋਂ ਅਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਲਹੂੜਾ ਸਾਹਿਬ, ਈਸਟ ਲਾਹੌਰ, ਪੰਜਾਬ, ਪਾਕਿਸਤਾਨ। ਪਿੱਛੋਂ ਦੀ ਜ਼ਰਾ ਦਿਖਾਓ ਥੋੜ੍ਹਾ ਜਿੰਨਾ ਹੋ ਕੇ, ਬਹੁਤ ਹੀ ਵਧੀਆ ਨਜ਼ਾਰਾ ਹੈ। ਇੱਕ ਜਿਸ ਤਰ੍ਹਾਂ ਕਿ ਸੰਤਾਂ ਦੇ ਡੇਰੇ ਹੁੰਦੇ ਨੇ ਪੁਰਾਣੇ, ਉਸੇ ਤਰ੍ਹਾਂ ਦੀ ਇਹ ਜਗ੍ਹਾ ਹੈ। ਤਕਰੀਬਨ ਇੱਕ ਕਿੱਲਾ ਕੁ ਜਗ੍ਹਾ ਹੋਏਗੀ ਜਿਹਦੇ ਉੱਤੇ ਬਹੁਤ ਜ਼ਿਆਦਾ ਸਾਰੀਆਂ ਕਿੱਕਰੀਆਂ, ਜਿਸ ਤਰ੍ਹਾਂ ਕਿ ਪੁਰਾਣੇ ਦੌਰ ਦੇ ਵਿੱਚ ਸਾਧੂ ਸੰਤ ਫਕੀਰ ਜਿਸ ਤਰ੍ਹਾਂ ਬੈਠਦੇ ਸੀ। ਜਿੱਦਾਂ ਆਪਾਂ ਤੁਹਾਨੂੰ ਦੱਸਿਆ ਹੈ, ਇਹ ਨਾਲ ਤੁਲਸੀ ਦਾ ਦਰਖਤ ਹੈ। ਅਗਰ ਉਹ ਵਾਇਰ ਦੇ ਥੱਲੇ ਤੁਸੀਂ ਦੇਖੋ ਤਾਂ ਤੁਹਾਨੂੰ ਵਣ ਦਾ ਦਰਖਤ ਨਜ਼ਰ ਆ ਰਿਹਾ। ਤਾਂ ਸੋ ਇੱਥੇ 5 ਤੋਂ 6 ਦਰਖਤ ਨੇ, ਬਟ ਮੈਨੂੰ ਲਹੂੜਾ ਮਿਲ ਨਹੀਂ ਸਕਿਆ। ਲਹੂੜਾ ਲੱਭਣਾ ਔਰ ਆਪਾਂ ਆਇੰਦਾ ਤੋਂ ਬਾਅਦ ਜਿਹੜੇ ਵੀ ਪਹਿਲੀ ਪਾਤਸ਼ਾਹੀ ਦੇ ਗੁਰੂ ਘਰ ਹੋਣਗੇ, ਕੋਸ਼ਿਸ਼ ਕਰਾਂਗੇ ਕਿ ਉੱਥੇ ਲਹੂੜੇ ਦਾ ਬੂਟਾ ਜਿਹੜਾ ਉਹਨੂੰ ਜ਼ਰੂਰ ਲਾਇਆ ਜਾਵੇ।